Hello friends, welcome to my YouTube channel. As you know, tomorrow we did first part of our previous year question paper of Master Cadre. So this is the second part of our video. So let's get started. साਡਾ पहला क्वेश्चन है कामरेड क्रिलोव इज़ अ नोबल बाय ਜਿਹੜਾ ਕਿ ਕਾਮਰੇਡ ਕਿਰਲੋਵ ਨੋਬਲ ਹੈ ਇਸਨੂੰ ਕਿਸਨੇ ਲਿਖਿਆ ਸੀ ਤੇ ਇਹ ਨੋਬਲ ਹੈ ਰਾਜਾ ਰਾਓ ਦਾ। ਸਾਡਾ ਅਗਲਾ ਕੁਐਸਚਨ ਹੈ ਬਖਾ ਇਜ਼ ਅ ਕਰੈਕਟਰ ਇਨ ਵਨ ਆਫ ਦਾ ਨੋਬਲ ਆਫ ਜਿਹੜਾ ਬਖਾ ਹੈ ਉਹ ਕਿਸ ਦੇ ਨੋਬਲ ਵਿੱਚ ਕਰੈਕਟਰ ਸੀ ਤੇ ਇਹ ਮੁਲਕ ਰਾਜ ਆਨੰਦ ਦਾ ਇੱਕ ਨੋਬਲ ਸੀ ਅਨਟਚੇਬਲ ਉਸ ਦੇ ਵਿੱਚ ਬਖਾ ਜੋ ਹੈ ਇੱਕ ਕਰੈਕਟਰ ਹੈ। ਅਗਲਾ ਹੈ 50 ਸਰਮਨਸ ਆਰ ਐਟਰੀਬਿਊਟਡ ਟੂ ਤੇ 50 ਸਰਮਨਸ ਕਿਸ ਨੂੰ ਐਟਰੀਬਿਊਟ ਕੀਤਾ ਗਿਆ ਸੀ ਤੇ ਇਹ ਵਰਕ ਜੌਨ ਡਨ ਨੂੰ ਐਟਰੀਬਿਊਟ ਕੀਤਾ ਗਿਆ ਸੀ। Our next question is name the modern English poet who was not a British subject by birth ਤੇ ਜਨਮ ਤੋਂ ਹੀ ਕਿਸ ਦਾ ਬ੍ਰਿਟਿਸ਼ ਸਬਜੈਕਟ ਨਹੀਂ ਸੀ ਕਿਹੜਾ ਪੋਇਟ ਸੀ ਉਹ ਤੇ ਉਸ ਦਾ ਨਾਮ ਹੈ T.S. Eliot। ਅਗਲਾ ਕੁਐਸਚਨ ਹੈ ਇਨ ਰਾਜਾ ਰਾਓਜ਼ ਦ ਸਰਪੈਂਟ ਐਂਡ ਦ ਰੋਪ what is the name of Ramaswamy's wife ਤੇ ਰਾਜਾ ਰਾਓ ਦਾ ਜੋ ਵਰਕ ਹੈ ਦ ਸਰਪੈਂਟ ਐਂਡ ਦ ਰੋਪ ਇਸ ਦੇ ਵਿੱਚ ਜੋ ਕਰੈਕਟਰ ਹੈ ਰਾਮਾਸਵਾਮੀ ਉਹਦੀ ਵਾਈਫ ਦਾ ਕੀ ਨਾਮ ਸੀ ਤੇ ਇਸ ਦਾ ਰਾਈਟ ਆਨਸਰ ਹੈ ਆਪਸ਼ਨ ਸੀ ਉਸ ਦਾ ਨਾਮ ਸੀ ਮੈਡਲਿਨ। ਨੈਕਸਟ ਕੁਐਸਚਨ ਹੈ ਹਾਰਡ ਟਾਈਮਸ ਬਾਈ ਡਿਕਨਸ ਅਪੀਅਰਡ ਇਨ ਡਿਕਨਸ ਦਾ ਜੋ ਵਰਕ ਹੈ ਹਾਰਡ ਟਾਈਮ ਉਹ ਕਦੋਂ ਅਪੀਅਰ ਹੋਇਆ ਤੇ ਇਸ ਦਾ ਰਾਈਟ ਆਨਸਰ ਹੈ ਆਪਸ਼ਨ ਡੀ 1854 ਦੇ ਵਿੱਚ। ਨੈਕਸਟ ਕੁਐਸਚਨ ਹੈ ਹਾਰਡ ਟਾਈਮਸ ਇਜ਼ ਸੈਟ ਇਨ ਐਨ ਇੰਡਸਟਰੀਅਲ ਟਾਊਨ ਕਿਹੜਾ ਇੰਡਸਟਰੀਅਲ ਟਾਊਨ ਸੀ ਜਿੱਥੇ ਹਾਰਡ ਟਾਈਮ ਲਿਖਿਆ ਗਿਆ ਸੀ ਇਸ ਨੂੰ ਸੈੱਟ ਕੀਤਾ ਗਿਆ ਸੀ ਤੇ ਇਸ ਦਾ ਰਾਈਟ ਆਨਸਰ ਹੈ ਆਪਸ਼ਨ ਸੀ ਕੌਕ ਟਾਊਨ। ਨੈਕਸਟ ਹੈ ਲਿਸਨਿੰਗ ਟੂ ਦ ਗ੍ਰਾਸਹੋਪਰ ਇਜ਼ ਅ ਕਲੈਕਸ਼ਨ ਆਫ ਐਸੇਜ਼ ਬਾਈ ਤੇ ਇਸ ਦਾ ਰਾਈਟ ਆਨਸਰ ਹੈ ਆਪਸ਼ਨ ਡੀ ਅਰੁੰਧਤੀ ਰੋਏ ਜੋ ਅਰੁੰਧਤੀ ਰੋਏ ਦੀ ਐਸੇਜ਼ ਦੀ ਕਲੈਕਸ਼ਨਸ ਦੇ ਵਿੱਚ ਇਹ ਉਸ ਦਾ ਇੱਕ ਵਰਕ ਸੀ ਲਿਸਨਿੰਗ ਟੂ ਗ੍ਰਾਸਹੋਪਰ। ਅਗਲਾ ਸਾਡਾ 64th ਕੁਐਸਚਨ ਹੈ ਅ ਕੰਸਿਟ ਇਨ ਮੈਟਾਫਿਜ਼ੀਕਲ ਪੋਇਟਰੀ ਇਜ਼ ਜੋ ਮੈਟਾਫਿਜ਼ੀਕਲ ਪੋਇਟਰੀ ਹੈ ਉਸ ਦੇ ਵਿੱਚ ਕੰਸਿਟ ਕੀ ਹੈ ਤੇ ਇਸ ਦਾ ਆਪਸ਼ਨ ਸੀ ਰਾਈਟ ਹੈ ਅ ਫਾਰ ਫੈਸਟ ਮੈਟਾਫਰ। ਨੈਕਸਟ ਹੈ ਮਿਲਟਨਸ ਪੈਰਾਡਾਈਜ਼ ਲੋਸਟ ਕਮ ਆਊਟ ਇਨ ਮਿਲਟਨ ਦੀ ਪੈਰਾਡਾਈਜ਼ ਲੋਸਟ ਕਦੋਂ ਆਈ ਸੀ ਤੇ ਇਸ ਦਾ ਰਾਈਟ ਆਨਸਰ ਹੈ ਆਪਸ਼ਨ ਸੀ 1667 ਦੇ ਵਿੱਚ। ਸਾਡਾ ਅਗਲਾ ਕੁਐਸਚਨ ਹੈ ਲੀਸੀਦਾਸ ਇਜ਼ ਅ ਵਰਕ ਬਾਈ ਲੀਸੀਦਾਸ ਜੋ ਹੈ ਉਹ ਕਿਸ ਦਾ ਵਰਕ ਹੈ ਤੇ ਇਹ ਜੌਨ ਮਿਲਟਨ ਦਾ ਵਰਕ ਹੈ। ਨੈਕਸਟ ਹੈ ਇਨ ਪੈਰਾਡਾਈਜ਼ ਰੀਗੇਨਡ ਮਿਲਟਨ ਰੋਟ ਅਬਾਊਟ ਦ ਟੈਂਪਟੇਸ਼ਨ ਆਫ ਤੇ ਜੋ ਪੈਰਾਡਾਈਜ਼ ਰੀਗੇਨ ਲਿਖੀ ਸੀ ਜੌਨ ਮਿਲਟਨ ਨੇ ਉਸ ਦੇ ਵਿੱਚ ਕਿਸ ਦੀ ਟੈਂਪਟੇਸ਼ਨ ਦੇ ਬਾਰੇ ਦੱਸਿਆ ਗਿਆ ਹੈ ਤੇ ਇਸ ਦੇ ਵਿੱਚ ਜੀਸਸ ਕ੍ਰਾਈਸਟ ਦੇ ਟੈਂਪਟੇਸ਼ਨ ਬਾਰੇ ਦੱਸਿਆ ਗਿਆ ਹੈ। ਅਗਲਾ ਹੈ 68th question who wrote the poem Milton in 1804 ਤੇ ਜੋ ਪੋਇਮ ਲਿਖੀ ਸੀ ਮਿਲਟਨ ਉਸਨੂੰ ਕਿਸਨੇ ਲਿਖਿਆ ਸੀ ਤੇ ਇਸ ਦਾ ਰਾਈਟ ਆਪਸ਼ਨ ਹੈ ਆਪਸ਼ਨ ਬੀ ਵਿਲੀਅਮ ਬਲੇਕ ਨੇ। 69th question ਹੈ ਸਾਡਾ ਇਨ ਬਾਇਓਗ੍ਰਾਫੀ ਲਿਟਰੇਰੀਆ ਕੋਲਰਿਜ ਡਿਸਟਿੰਗੁਇਸ਼ ਬਿਟਵੀਨ ਤੇ ਜੋ ਕੋਲਰਿਜ ਦਾ ਵਰਕ ਹੈ ਬਾਇਓਗ੍ਰਾਫੀ ਲਿਟਰੇਰੀਆ ਇਸ ਦੇ ਵਿੱਚ ਉਸਨੇ ਕਿਹੜੀਆਂ ਦੋ ਚੀਜ਼ਾਂ ਨੂੰ ਡਿਸਟਿੰਗੁਇਸ਼ ਕੀਤਾ ਸੀ ਤੇ ਇਸ ਦਾ ਰਾਈਟ ਆਪਸ਼ਨ ਹੈ ਡੀ ਫੈਂਸੀ ਐਂਡ ਇਮੈਜੀਨੇਸ਼ਨ ਨੂੰ। ਅਗਲਾ ਕੁਐਸਚਨ ਹੈ ਐਨ ਆਸਪੈਕਟ ਆਫ ਮੀਨਿੰਗ ਆਫ ਬਲੇਕਸ ਸੌਂਗ ਆਫ ਦ ਇਨੋਸੈਂਸ ਐਂਡ ਐਕਸਪੀਰੀਅੰਸ ਪਰਟੇਨ ਟੂ ਤੇ ਇਸ ਦਾ ਰਾਈਟ ਆਪਸ਼ਨ ਹੈ ਸੀ ਪੋਸਿਬਿਲਿਟੀ ਆਫ ਪ੍ਰੋਗਰੈਸ ਟੂ ਅ ਹਾਇਰ ਇਨੋਸੈਂਸ। ਨੈਕਸਟ ਕੁਐਸਚਨ ਹੈ ਦ ਪੋਇਮ ਪੋਇਜ਼ਨ ਟ੍ਰੀ ਵਾਜ਼ ਇੰਟਾਈਟਲਡ ਇਨ ਬਲੇਕਸ ਮੈਨੂਸਕ੍ਰਿਪਟ ਐਜ਼ ਇਸ ਦਾ ਰਾਈਟ ਆਪਸ਼ਨ ਆ ਜਾਏਗਾ ਕ੍ਰਿਸਚਨ ਫੋਰਬੀਅਰੈਂਸ। ਨੈਕਸਟ ਹੈ ਬਲੇਕਸ ਵਰਕ ਕੈਨ ਬੀ ਸੀਨ ਟੂ ਬੀ ਡਿਰਾਈਵਡ ਫਰੋਮ ਇਸ ਦਾ ਰਾਈਟ ਆਪਸ਼ਨ ਹੈ ਆਪਸ਼ਨ ਬੀ hymnological tradition। Next है who wrote the essay the constitution of church and state ਤੇ ਇਹ essay ਲਿਖਿਆ ਸੀ ਕੋਲਰਿਜ ਨੇ ਇਸ ਦਾ ਆਪਸ਼ਨ ਡੀ ਰਾਈਟ ਹੋ ਜਾਏਗਾ। ਅਗਲਾ ਹੈ in which novel of Jane Austen do naval officer appear as character ਤੇ ਇਸ ਦਾ ਰਾਈਟ ਆਪਸ਼ਨ ਹੈ ਬੀ ਮੈਨਸਫੀਲਡ ਪਾਰਕ ਜਿਸ ਦੇ ਵਿੱਚ ਕਿ ਨੇਵਲ ਆਫਿਸਰਸ ਅਪੀਅਰ ਹੁੰਦੇ ਨੇ। ਅਗਲਾ ਹੈ ਜੇਨ ਆਸਟਨਸ ਨੋਵਲ ਸ਼ੋ ਜੇਨ ਆਸਟਨ ਦੇ ਨੋਵਲਸ ਜੋ ਸੀ ਉਹ ਕੀ ਸ਼ੋ ਕਰਦੇ ਸੀ ਤੇ ਇਸ ਦਾ ਰਾਈਟ ਆਨਸਰ ਹੈ ਆਪਸ਼ਨ ਸੀ ਅਫਰਮੇਸ਼ਨ ਆਫ ਦ ਵਰਚੂ ਆਫ ਰਿਸਟ੍ਰੇਂਟ।
नेक्स्ट है विवरली इज कंसिडर्ड अ नॉवल बाय विवरली जो एक किसका नॉवल है तो इसका राइट ऑप्शन डी है वॉल्टर स्कॉट का। नेक्स्ट है चिल्ड्रे हैरोल्ड अपीयर्ड इन 2 cantos in 1812 हाउ मैनी वर added to it in 1816 and 1818 तीसरा राइट ऑप्शन है बी 2 cantos। अगला क्वेश्चन है डॉन जुआन इज अ पोइम बाय डॉन जुआन किस दी पोइम है तो ये लॉर्ड बायरन दी पोइम है। अगला क्वेश्चन है विट इन जॉन डन्स पोइट्री मीन जॉन डन दी पोइट्री विच विट द की मतलब है तो इसका राइट ऑप्शन डी है free play of intelligence and delight in intellectual games। नेक्स्ट है एरोपगेशिया इज ए पैम्फलेट रिटन बाय एरोपगेशिया जो पैम्फलेट है इसनो किसने लिखा सी तो इसनो जॉन मिल्टन ने लिखा सी। अगला क्वेश्चन है पार्सन एडम्स इज अ करैक्टर इन वन ऑफ द नॉवेल्स ऑफ जो पार्सन एडम है ये किस दे नॉवल विच करैक्टर है तो ये फील्डिंग दे नॉवल विच करैक्टर है। अगला है लाइन्स रिटन अ फ्यू माइल्स अबव टिंटन एबी अपीयर्ड एज अ पार्ट ऑफ तो ये जो वर्क है लाइन्स रिटन अ फ्यू माइल्स अबव टिंटन एबी एक ਕਿਹੜੇ ਵਰਕ ਦੇ ਵਿੱਚ ਇਸ ਨੂੰ ਇੱਕ ਪਾਰਟ ਦੇ ਤੌਰ 'ਤੇ ਪਬਲਿਸ਼ ਕੀਤਾ ਗਿਆ ਸੀ ਤੇ ਇਸ ਨੂੰ ਲਿਰਿਕਲ ਬੈਲਡ ਵਿੱਚ ਪਬਲਿਸ਼ ਕੀਤਾ ਗਿਆ ਸੀ। अगला क्वेश्चन है इन लिरिकल बैलड्स वर्ड्सवर्थ चूज टू डिस्क्राइब तो लिरिकल बैलड विच वर्ड्सवर्थ की दसना चाहते हैं तो इसका राइट ऑप्शन है इसकी हम्बल्स एंड रस्टिक लाइफ। नेक्स्ट 84th क्वेश्चन है बुक 8th ऑफ द एक्सकर्जन रिकॉर्ड्स वर्ड्सवर्थ्स इंप्रेशन ऑफ तो इसका राइट ऑप्शन डी आ जाएगा ए मैन्युफैक्चरिंग डिस्ट्रिक्ट ऑफ इंग्लैंड। Next 85th question who is the author of the pamphlet The Necessity of Atheism तो इसका right option है A Shelley। नेक्स्ट है द ईव ऑफ सेंट एगन्स इज अ पोइम बाय ये पोइम किसके द्वारा लिखी गई है तो इसनो जॉन कीट्स ने लिखा सी। नेक्स्ट क्वेश्चन है अ सीरीज ऑफ लेक्चर्स इंटाइटल्ड हीरोज हीरो वर्शिप एंड द हीरोइक इन हिस्ट्री आर एट्रीब्यूटेड टू इसका राइट ऑप्शन है सी थॉमस कार्लाइल। अगला है हु वॉज अमंग द फर्स्ट क्रिटिक्स टू राइट अबाउट द एल्यूसिव स्माइल ऑफ मोनालिसा तो इसका राइट ऑप्शन है बी वॉल्टर पैटर। नेक्स्ट है हु वॉज नॉन एज द लेडी ऑफ द लैम्प किसनु लेडी ऑफ द लैम्प किया गया सी तो इसका राइट ऑप्शन है ए फ्लोरेंस नाइटिंगेल नो। नेक्स्ट है हु रोट द लॉन्ग ब्लैंक वर्स नॉवल अरोरा लाई अ पोइम इन 9 बुक्स तो इसका राइट ऑप्शन है बी ई बी ब्राउनिंग। नेक्स्ट क्वेश्चन है ऑल्दो चार्लोट ब्रॉन्टे's Jane Eyre was published in 1847 the first novel she wrote was चार्लोट ब्रॉन्टे दा पहला नॉवल केड़ा सी तो इसका राइट ऑप्शन डी है द प्रोफेसर। नेक्स्ट है मिस्टर रोचेस्टर इज अ करैक्टर इन मिस्टर रोचेस्टर किस दे विच करैक्टर है तो ये जेन एयर ऑप्शन डी is the right answer है। नेक्स्ट है इफ जेन एयर recognize the virtue of self discipline it at the same time then इधर राइट आंसर आ जाएगा ऑप्शन ए टेस्ट द probability of passionate commitment। नेक्स्ट क्वेश्चन नंबर 98 नैली डीन इज अ करैक्टर इन नैली डीन किस नॉवल ਦੇ ਵਿੱਚ ਕਰੈਕਟਰ ਹੈ ਤੇ ਇਸ ਦਾ ਰਾਈਟ ਆਪਸ਼ਨ ਹੈ ਸੀ ਵਿਦਰਿੰਗ ਹਾਈਟਸ ਦੇ ਵਿੱਚ। अगला है विदरिंग हाइट्स इन द नॉवल विदरिंग हाइट्स इज़ द नेम ऑफ अ हाउस विदरिंग हाइट ਦੇ ਵਿੱਚ ਇਹ ਕਿਸ ਦਾ ਨਾਮ ਹੈ ਤੇ ਇਹ ਇੱਕ ਹਾਊਸ ਦਾ ਨੇਮ ਹੈ। अगला क्वेश्चन है पमेला बाय सैमुअल रिचर्डसन्स earned a place on the Vatican's index of इसका राइट ऑप्शन है बी prohibited books। नेक्स्ट है सैमुअल रिचर्डसन कॉल्ड द नोबलिस्ट फ्रॉम is the right option D है और न्यू species of writing। नेक्स्ट है रिचर्डसन्स पमेला was written in the style of ਤੇ ਪਮੇਲਾ ਨੂੰ ਰਿਚਰਡਸਨ ਨੇ ਐਪਿਸਟੋਲਰੀ ਰਾਈਟਿੰਗ ਸਟਾਈਲ ਦੇ ਵਿੱਚ ਲਿਖਿਆ ਸੀ ਆਪਸ਼ਨ ਸੀ ਇਜ਼ ਦਾ ਰਾਈਟ ਆਨਸਰ ਹੈ। ਨੈਕਸਟ ਹੈ ਹੈਨਰੀ ਫੀਲਡਿੰਗ ਕਾਲਡ ਹਿਸ ਨੋਵਲ ਜੋਸਫ ਐਂਡਰਿਊਜ਼ ਤੇ ਇਸ ਦਾ ਰਾਈਟ ਆਪਸ਼ਨ ਹੈ ਬੀ ਜੋਸਫ ਐਂਡਰਿਊ ਜੋ ਹੈ ਉਹ ਇੱਕ ਕੌਮਿਕ ਐਪਿਕ ਪੋਇਮ ਹੈ ਪ੍ਰੋਜ਼ ਸਟਾਈਲ ਦੇ ਵਿੱਚ। ਨੈਕਸਟ ਹੈ ਬਿਸਾਈਡਸ ਅਦਰ ਐਸੇਜ਼ ਜੌਨ ਰਸਕਿਨ ਆਲਸੋ ਰੋਟ ਔਨ ਤੇ ਜੌਨ ਰਸਕਿਨ ਨੇ ਐਸੇਸ ਤੋਂ ਇਲਾਵਾ ਹੋਰ ਕਿਸ ਬਾਰੇ ਲਿਖਿਆ ਸੀ ਤੇ ਉਹਨਾਂ ਨੇ ਹੋਰ ਆਰਕੀਟੈਕਚਰ ਦੇ ਬਾਰੇ ਵੀ ਲਿਖਿਆ ਸੀ ਆਪਸ਼ਨ ਡੀ ਇਸ ਦਾ ਰਾਈਟ ਹੈ।
अगला क्वेश्चन है हु रोट द गॉथिक नॉवल द मंक। ਤੇ ਜੋ ਗੋਥਿਕ ਨੋਵਲ ਜਾਂ ਹੌਰਰ ਨੋਵਲ ਸੀ ਦ ਮੰਕ ਕਿਸ ਨੂੰ ਕਿਸਨੇ ਲਿਖਿਆ ਸੀ ਤੇ ਇਸ ਦਾ ਰਾਈਟ ਆਪਸ਼ਨ ਹੈ ਸੀ ਗ੍ਰੋਗਰੀ ਮੈਥਿਊ ਲੇਵਿਸ ਨੇ। ਅਗਲਾ ਹੈ ਹੋਲੀ ਸੋਨੇਟਸ ਵਰ ਰਿਟਨ ਬਾਏ। ਹੋਲੀ ਸੋਨੇਟਸ ਕਿਸ ਦੇ ਦੁਆਰਾ ਲਿਖਿਆ ਗਿਆ ਸੀ ਤੇ ਇਹ ਜੌਨ ਡਨ ਦੇ ਦੁਆਰਾ ਲਿਖਿਆ ਗਿਆ ਸੀ। ਨੈਕਸਟ ਹੈ ਹੂ ਇਜ਼ ਦਾ ਨਰੇਟਰ ਇਨ ਰਾਜਾ ਰਾਓਸ ਕਾਂਥਾਪੁਰਾ। ਜੋ ਰਾਜਾ ਰਾਓ ਦਾ ਨੋਵਲ ਹੈ ਕਾਂਥਾਪੁਰਾ ਇਸ ਦੇ ਵਿੱਚ ਜੋ ਨਰੇਟਰ ਹੈ कौन स्टोरी नरेट कर रहा है तो उसका नाम है अचक्का। ऑप्शन सी राइट है इसका। नेक्स्ट क्वेश्चन है द प्रोफेसी ऑफ दांते वॉज रिटन बाय। प्रोफेसी ऑफ दांते किसने लिखा सी तो इसका राइट ऑप्शन है बी लॉर्ड बायरन ने। नेक्स्ट है ब्यूटी इज ट्रुथ ट्रुथ ब्यूटी दैट इज ऑल ये नॉन ऑन अर्थ एंड ऑल ये नीड टू नो दीज लाइन्स आर। ये लाइन्स किस दे विच अपीयर होइयां हन ਤੇ ਲਾਈਨਸ ਅਪੀਅਰ ਹੋਈਆਂ ਨੇ ਆਪਸ਼ਨ ਸੀ ਔਡ ਔਨ ਅ ਗ੍ਰੇਸ਼ੀਅਨ ਅਰਨ। ਅਗਲਾ ਕੁਐਸਚਨ ਹੈ ਐਨ ਔਡ ਇਜ਼। ਔਡ ਕੀ ਹੈ ਤੇ ਇਸ ਦਾ ਰਾਈਟ ਆਪਸ਼ਨ ਹੈ ਡੀ ਅ ਪੋਇਮ ਇਨ ਦ ਫੋਰਮ ਆਫ ਐਨ ਐਡਰੈਸ। ਮਤਲਬ ਕਿ ਇੱਕ ਔਡ ਹੁੰਦੀ ਹੈ ਜਿਸ ਦੇ ਵਿੱਚ ਕਿ ਕਿਸੇ ਹੋਰ ਨੂੰ ਐਡਰੈਸ ਕੀਤਾ ਜਾਂਦਾ ਹੈ ਇੱਦਾਂ ਦੀ ਇੱਕ ਪੋਇਮ ਹੁੰਦੀ ਹੈ। Next is Swift's A Tale of a Tub is the tale of the tastes and opinion of three brothers representing। ਤੇ ਜੋ ਸਵਿਫਟ ਦੀ ਅ ਟੇਲ ਆਫ ਦ ਟਬ ਹੈ ਇਸ ਦੇ ਵਿੱਚ 3 ਬ੍ਰਦਰਸ ਕਿਸ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਤੇ ਇਸ ਦਾ ਰਾਈਟ ਆਪਸ਼ਨ ਡੀ ਹੈ ਆਲ ਆਫ ਦੀ ਅਬਵ। ਇਸ ਦੇ ਵਿੱਚ ਤਿੰਨੋਂ ਆ ਜਾਣਗੇ ਰੋਮਨ ਕੈਥੋਲਿਜ਼ਮ ਐਂਗਲੀਕਨਿਜ਼ਮ ਤੇ ਕੈਲਵਿਨਿਸਟ ਡਿਸੈਂਟ। नेक्स्ट क्वेश्चन है हु रिप्रेजेंट द व्यू पॉइंट ऑफ द एंशियंट्स इन स्विफ्ट्स द बैटल ऑफ द बुक। तो इसका राइट ऑप्शन है बी। अगला क्वेश्चन है हु रोट द फॉलोइंग फेमस लाइन्स। I have brought philosophy out of closet and libraries, schools and colleges to dwell in clubs and assemblies, at tea tables and in coffee houses। the A lines लिखिया सी एडिसन ने। नेक्स्ट है हु क्रिएटेड द फेमस करैक्टर सर रोजर डी कैवली। तो इसका भी राइट ऑप्शन सी है एडिसन। नेक्स्ट है व्हाट इज़ द नेम ऑफ द early 18th century journal in which essays concerning social norms and etiquettes appeared। तो इसका राइट ऑप्शन ए है द स्पेक्टेटर्स। नेक्स्ट इज एन एसे ऑन क्रिटिसिज्म इज। तो ये जो एसे ऑन क्रिटिसिज्म वर्क है ये की है ये इज द राइट ऑप्शन है ए अ पोएटिक डिस्कोर्स। अगला क्वेश्चन है एन एसे ऑन क्रिटिसिज्म इज एन एफ्रोइस्टिक डिस्कोर्स विच प्रेजेंट। तो किसनू प्रेजेंट करता है इसका राइट ऑप्शन है डी क्रिटिसिज्म एज अ डिसिप्लिन्ड एक्सटेंशन ऑफ न्यू क्लासिकल गुड मैनर्स। नेक्स्ट इज द रीप ऑफ द लॉक इज नॉन फॉर। तो इसनू किस लिए जानिया जाता है इसका राइट ऑप्शन है सी डिमेस्टिसाइजेशन ऑफ एपिक। नेक्स्ट क्वेश्चन है पिप इज़ द प्रोटैगोनिस्ट ऑफ। पिप किस दे विच एक प्रोटैगोनिस्ट या हीरो है तो इसका राइट ऑप्शन है बी ग्रेट एक्सपेक्टेशन जो कि चार्ल्स डिकन्स के द्वारा लिखी गई है। अगला क्वेश्चन है द लाइफ ऑफ जोनाथन वाइल्ड द ग्रेट इज़ अ शॉर्ट नॉवल बाय। ये नॉवल किस दे द्वारा लिखा गया है तो इसका राइट ऑप्शन है सी हेनरी फील्डिंग। नेक्स्ट है सैमुअल रिचर्डसन्स नॉवल क्लारिसा वाज रिटन इन द स्टाइल ऑफ। ती नॉवल क्लारिसा जो है केड़ी स्टाइल विच लिखा गया है तो इसनू एपिस्टोलरी नॉवल किया जाता है ਜਾਂ ਇਹ एपिस्टोलरी स्टाइल ਦੇ ਵਿੱਚ ਲਿਖਿਆ ਗਿਆ ਹੈ। ਸਾਡਾ ਅਗਲਾ ਕੁਐਸਚਨ ਹੈ ਇਨ ਹਾਰਡੀਜ਼ ਵਰਕਸ देयर इज़ अ स्ट्रगल ऑफ मैन अगेंस्ट। ਹਾਰਡੀ ਦੇ ਵਰਕ ਦੇ ਵਿੱਚ ਮੈਨ ਦਾ ਜੋ ਸਟਰਗਲ ਹੈ ਉਹ ਕਿਸ ਦੇ ਅਗੇਂਸਟ ਹੈ ਤਾਂ ਇਸ ਦਾ ਰਾਈਟ ਆਪਸ਼ਨ ਹੈ ਏ ਦ ਇਨਡਿਫਰੈਂਟ ਫੋਰਸ दैट रूल्स द वर्ल्ड। नेक्स्ट है विच ऑफ द फॉलोइंग इज़ अ बुक ऑफ पोएम बाय थॉमस हार्डी। इज़ द राइट ऑप्शन सी है वेसिक्स पोएम्स। नेक्स्ट है लीसीदास बाय मिल्टन इज़। जो मिल्टन ने लीसीदास लिखी सी इसकी फॉर्म केड़ी सी तो इसका राइट ऑप्शन है डी एन एलिजी एक एलिजी सी। नेक्स्ट है इन विदरिंग हाइट्स देयर इज़ अ। विदरिंग हाइट्स दे विच की शो किया गया सी तो इसका राइट ऑप्शन सी है अ पोएटिक जरेंडर्स ऑफ विजन। अगला क्वेश्चन है टू होम डज मैथ्यू आर्नोल्ड्स फेमस फ्रेज क्लासिक्स ऑफ आर प्रोज रेफर। तो इस किसनू रेफर करता है ए अलेक्जेंडर पॉप नू रेफर करता है। नेक्स्ट है हु इज़ द ऑथर ऑफ अ फेमस ट्रीटीज ऑन नॉवल इंटाइटल आस्पेक्ट ऑफ द नॉवल।
ਤੇ ਇਹ ਕਿਸਨੇ ਲਿਖਿਆ ਸੀ? ਇਸ ਦਾ ਆਥਰ ਹੈ AM ਫੋਸਟਰ। ਨੈਕਸਟ ਹੈ ਹੂ ਇਜ਼ ਦ ਆਥਰ ਆਫ ਦ ਕੌਨਫੀਡੈਂਸ਼ੀਅਲ ਕਲਰਕ, ਤੇ ਇਸ ਦਾ ਰਾਈਟ ਆਪਸ਼ਨ ਹੈ D TS ਇਲੀਅਟ। ਨੈਕਸਟ ਹੈ ਦ ਫਾਇਰ ਸਰਮਨ ਇਜ਼ ਦ ਸੈਕਸ਼ਨ ਆਫ, ਫਾਇਰ ਸਰਮਨ ਕਿਸ ਦੇ ਵਿੱਚ ਸੈਕਸ਼ਨ ਹੈ? ਤੇ ਇਸ ਦਾ ਰਾਈਟ ਆਪਸ਼ਨ ਹੈ ਦ ਵੇਸਟ ਲੈਂਡ। ਨੈਕਸਟ ਹੈ ਮਿਸਿਸ ਡੈਲੋਵੇ ਇਜ਼ ਅ ਨਾਵਲ ਪਰਟੇਨਿੰਗ ਟੂ, ਜੋ ਮਿਸਿਸ ਡੈਲੋਵੇ ਨਾਵਲ ਹੈ ਇਹ ਕਿਸ ਨੂੰ ਪਰਟੇਨ ਕਰਦਾ ਹੈ? ਤੇ ਇਸ ਦੇ ਵਿੱਚ ਸਟ੍ਰੀਮ ਆਫ ਕੌਨਸ਼ੀਅਸ ਸਟਾਈਲ ਯੂਜ਼ ਕੀਤਾ ਗਿਆ ਹੈ, ਤੇ ਇਸ ਦਾ ਰਾਈਟ ਆਪਸ਼ਨ ਹੈ B ਸਟ੍ਰੀਮ ਆਫ ਕੌਨਸ਼ੀਅਸ ਸਟਾਈਲ ਆਫ ਰਾਈਟਿੰਗ। ਸਾਡਾ ਅਗਲਾ ਕੁਐਸਚਨ ਹੈ ਜੌਨ ਟੈਨਰ ਇਜ਼ ਅ ਕਰੈਕਟਰ ਇਨ, ਜੌਨ ਟੈਨਰ ਕਿਸ ਦੇ ਵਿੱਚ ਕਰੈਕਟਰ ਹੈ? ਤਾਂ ਇਸ ਦਾ ਰਾਈਟ ਆਪਸ਼ਨ ਹੈ B ਮੈਨ ਐਂਡ ਸੁਪਰਮੈਨ। ਨੈਕਸਟ ਹੈ ਲਾਮੀਆ ਇਜ਼ ਨੈਰੇਟਿਵ ਪੋਇਮ ਬਾਏ, ਲਾਮੀਆ ਕਿਸ ਦੀ ਪੋਇਮ ਹੈ, ਕਿਸ ਦੀ ਨੈਰੇਟਿਵ ਪੋਇਮ ਹੈ? ਤੇ ਇਸ ਦਾ ਰਾਈਟ ਆਨਸਰ ਹੈ D PB ਸ਼ੈਲੀ ਦੀ। ਨੈਕਸਟ ਹੈ ਕੌਨਰਾਡਸ ਨਾਵਲ ਨੋਸਟ੍ਰੋਮੋ ਇਜ਼ ਸੈਟ ਇਨ, ਕੌਨਰਾਡਸ ਦਾ ਜੋ ਨਾਵਲ ਸੀ ਨੋਸਟ੍ਰੋਮੋ ਇਹ ਕਿੱਥੇ ਲਿਖਿਆ ਗਿਆ ਸੀ? ਤੇ ਇਸ ਦਾ ਰਾਈਟ ਆਪਸ਼ਨ ਹੈ ਐਨ ਅਫਰੀਕਨ ਆਈਲੈਂਡ, ਆਪਸ਼ਨ B। ਨੈਕਸਟ ਹੈ ਅਜ਼ੀਜ਼ ਇਜ਼ ਅ ਕਰੈਕਟਰ ਇਨ, ਅਜ਼ੀਜ਼ ਕਿਸ ਦੇ ਵਿੱਚ ਕਰੈਕਟਰ ਹੈ? ਤੇ ਇਸ ਦਾ ਰਾਈਟ ਆਪਸ਼ਨ ਹੈ A ਅ ਪੈਸੇਜ ਟੂ ਇੰਡੀਆ। ਨੈਕਸਟ ਹੈ ਹਾਵਰਡ ਐਂਡ ਇਜ਼ ਅ ਨਾਵਲ ਬਾਏ, ਹਾਵਰਡ ਐਂਡ ਕਿਸ ਦੇ ਦੁਆਰਾ ਲਿਖਿਆ ਗਿਆ ਹੈ? ਤੇ AM ਫੋਸਟਰ ਦੇ ਦੁਆਰਾ ਲਿਖਿਆ ਗਿਆ ਸੀ। ਨੈਕਸਟ ਹੈ ਦ ਸੈਕੰਡ ਵੁੱਡ ਇਜ਼ ਅ ਕਲੈਕਸ਼ਨ ਆਫ ਕ੍ਰਿਟੀਕਲ ਐਸੇ ਬਾਏ, ਰਾਈਟ ਆਪਸ਼ਨ ਹੈ B TS ਇਲੀਅਟ। ਨੈਕਸਟ ਹੈ ਦ ਵਾਈਲਡ ਸਵੈਨਸ ਐਟ ਕੁਲੇ ਇਜ਼ ਬਾਏ, ਇਸ ਦਾ ਰਾਈਟ ਆਪਸ਼ਨ ਹੈ D WB ਯੀਟਸ। ਦ ਵਰਕ ਹੈ A ਦ ਵਾਈਲਡ ਸਵੈਨਸ। ਨੈਕਸਟ ਹੈ ਅ ਪੋਰਟਰੇਟ ਆਫ ਦ ਆਰਟਿਸਟ ਐਜ਼ ਅ ਯੰਗ ਮੈਨ ਇਜ਼ ਅ ਬੁੱਕ ਬਾਏ, ਤੇ ਇਹ ਬੁੱਕ ਕਿਸ ਦੇ ਦੁਆਰਾ ਲਿਖੀ ਗਈ ਸੀ? ਇਹ ਬੁੱਕ ਲਿਖੀ ਗਈ ਸੀ ਬਾਈ ਜੇਮਸ ਜੋਇਸ। ਨੈਕਸਟ ਹੈ ਵਿਚ ਇਜ਼ ਦ ਫਰਸਟ ਨਾਵਲ ਆਫ DH ਲਾਰੈਂਸ, ਤੇ ਇਸ ਦਾ ਰਾਈਟ ਆਪਸ਼ਨ ਹੈ A ਸਨਸ ਐਂਡ ਲਵਰ, ਜੋ ਕਿ DH ਲਾਰੈਂਸ ਦਾ ਪਹਿਲਾ ਨਾਵਲ ਸੀ। ਅਗਲਾ ਹੈ ਟਵਾਈਲਾਈਟ ਇਨ ਇਟਲੀ ਇਜ਼ ਅ ਟਰੈਵਲ ਬੁੱਕ ਬਾਏ, ਇਸ ਦਾ ਰਾਈਟ ਆਪਸ਼ਨ B ਹੈ DH ਲਾਰੈਂਸ ਨੇ ਲਿਖੀ ਸੀ ਟਵਾਈਲਾਈਟ ਇਨ ਇਟਲੀ। ਨੈਕਸਟ ਹੈ ਦ ਟਰਮ ਆਬਜੈਕਟਿਵ ਕੋਰਿਲੇਟਿਵ ਇਜ਼ ਐਟਰੀਬਿਊਟ ਟੂ, ਤੇ ਇਹ ਟਰਮ ਕਿਸ ਦੇ ਦੁਆਰਾ ਐਟਰੀਬਿਊਟ ਕੀਤੀ ਗਈ ਹੈ? ਤੇ ਇਸ ਦਾ ਰਾਈਟ ਆਪਸ਼ਨ ਹੈ D TS ਇਲੀਅਟ। ਨੈਕਸਟ ਹੈ ਜੋਰਜ ਬਰਨਾਰਡ ਸ਼ੋ ਵਾਸ, ਜੋਰਜ ਬਰਨਾਰਡ ਸ਼ੋ ਇੱਕ ਕੀ ਸੀ? ਤੇ ਇਸ ਦਾ ਰਾਈਟ ਆਪਸ਼ਨ C ਫੈਬੀਨੀਅਨ ਸੋਸ਼ਲਿਸਟ। ਅਗਲਾ ਹੈ ਹੂ ਇਜ਼ ਦਾ ਨਰੇਟਰ ਇਨ ਹਾਰਟ ਆਫ ਡਾਰਕਨੈਸ, ਤੇ ਹਾਰਟ ਆਫ ਡਾਰਕਨੈਸ ਦੇ ਵਿੱਚ ਕੌਣ ਨਰੇਟ ਕਰ ਰਿਹਾ ਹੈ ਇਸ ਨੂੰ? ਤੇ ਇਸ ਦਾ ਰਾਈਟ ਆਪਸ਼ਨ B ਹੈ ਮਾਰਲਵ। ਹਾਂਜੀ ਫਰੈਂਡਸ, ਤੇ ਇਹ ਸੀ 150 ਕੁਐਸਚਨ ਜੋ ਕਿ ਮਾਸਟਰ ਕੈਡਰ ਦੀ ਪ੍ਰੀਵੀਅਸ ਐਗਜ਼ਾਮ ਵਿੱਚ ਪੁੱਛੇ ਗਏ ਸੀ। ਆਈ ਹੋਪ ਕਿ ਇਹ ਤੁਹਾਡੇ ਪੇਪਰ ਵਿੱਚ ਬਹੁਤ ਹੈਲਪਫੁਲ ਹੋਣਗੇ। ਸੋ ਥੈਂਕਸ ਫॉर ਵਾਚਿੰਗ ਮਾਈ ਵੀਡੀਓ ਐਂਡ ਕੀਪ ਸਪੋਰਟਿੰਗ ਮੀ। ਹੈਵ ਅ ਗ੍ਰੇਟ ਡੇ।